ਜਿਸ ਅੱਲਾ ਨੇ ਮਿਹਰ ਦੀ ਨਜ਼ਰ ਕਰਕੇ ਤੈਨੂੰ ਯਾਰਾ ਸੁਲਤਾਨੀਆਂ ਦਿੱਤੀਆਂ ਨੇ ਪੱਲੇ ਮੇਰੇ ਮੁਸੀਬਤਾਂ ਪਾਓ ਨੇ ਮੈਨੂੰ ਦਰਦ ਨਿਸ਼ਾਨੀਆਂ ਦਿੱਤੀਆਂ ਨੇ ਐਬ ਕਰਨਿਆਂ ਨੂੰ ਕੱਜਣ ਬਖਸ਼ ਦਿੱਤੇ ਹੋਰ ਤਾਂ ਆਸਾਨੀਆਂ ਦਿੱਤੀਆਂ ਨੇ ਬੋਂ ਸਖਣੇ ਸਾਨੂੰ ਹਾਂ ਮਾਤੜਾ ਨੂੰ ਉਹਨੇ ਸਿਰਫੋਰੀਆਂ ਦਿੱਤੀਆਂ ਨੇ ਤੇਰੇ ਬਾਜ ਰੰਗੀਲਿਆ ਸੱਜਣਾ ਓਏ ਕਿਸੇ ਹੋਰ ਨਾ ਯਾਰ ਦੀ ਚਾਹ ਕੋਈ ਮੈਨੂੰ ਹਿਰਸ ਨਾ ਕਿਸੇ ਗੁਲਜ਼ਾਰ ਦੀ ਏ ਨਾ ਹੀ ਮੈਂ ਕੀ ਬਾਹਰ ਦੀ ਚਾਹ ਕੋਈ ਮੇਰੇ ਵਾਂ ਵਾਂਖੇ ਆਲਾਂ ਦਾ ਤੂੰ ਮਰਕਜ਼ ਨਹੀਂ ਕਿਸ ਪ੍ਰਕਾਰ ਦੀ ਚਾਹ ਕੋਈ ਤੇਰਾ ਚਿਹਰਾ ਤੇ ਪਿਆਰ ਦਰਕਾਰ ਮੈਨੂੰ ਕਿਸੇ ਹੋਰ ਨਾ ਕਰਦੀ ਚਾਹ ਕੋਈ ਕੋਈ ਹੱਜ ਨਾ ਪਿਆਰ ਦੇ ਨਸ਼ੇ ਬਾਝੋਂ ਨਸ਼ਾ ਪਿਆਰ ਦਾ ਬੜਾ ਕਮਾਲ ਹੁੰਦਾ ਨਸ਼ਾ ਪੀੜਾ ਚੋਂ ਜਿਹੜਾ ਕਸ਼ੀਦ ਹੋਇਆ ਉਹਦੇ ਪਿੱਛੇ ਹਾਸਲ ਵਿਸਾਲ ਹੁੰਦਾ ਜ਼ਰਦਾ ਦਰਦ ਹੈ ਦੁਨੀਆਂ ਦਾ ਮਹਿਕਾਨ ਇਸ ਵਿੱਚ ਦੁੱਖ ਵੀ ਬੇਮਿਸਾਲ ਹੁੰਦਾ ਇਹ ਥਾਂ ਕੋ ਮਾਰ ਤੋਂ ਨਹੀਂ ਖਾਲੀ ਇੱਥੇ ਬੜਾ ਹੀ ਰੰਗ ਮਾਲਾਲ ਹੁੰਦਾ ਇਹ ਦੁਨੀਆਂ ਦੇ ਲੋਕ ਨੇ ਬੜੇ ਤੰਗ ਦਿਲ ਹਰ ਕੋਈ ਦੂਜੇ ਦੇ ਮੂੰਹ ਨੂੰ ਆਉਂਦਾ ਏ ਆਪਾ ਤਾਪੀ ਦੇ ਇਸ ਮੈਦਾਨ ਅੰਦਰ ਹਰੇ ਕੇ ਆਪਣੀ ਢਫ ਵਜਾਉਂਦਾ ਏ ਤੋੜ ਤਾੜ ਕੇ ਪਿਆਰ ਕਾਨੂੰਨ ਸਾਰੇ ਜਿਵੇਂ ਚੱਲਦੀ ਕੋਈ ਚਲਾਉਂਦਾ ਏ ਕੋਈ ਗੱਲ ਵੀ ਸੁਲਾਦੀ ਨਹੀਂ ਕਰਦਾ ਜੱਗ ਵੇਰਿਆ ਜੰਗ ਮਚਾਉਂਦਾ ਏ ਸਦਾ ਉਸ ਨੂੰ ਯਾਰ ਬਣਾਈ ਯਾਰਾ ਜਿਹੜਾ ਕਰੇ ਵਫਾ ਨਾ ਮੁੱਖ ਮੋੜੇ ਕਦੇ ਛੱਡ ਨਾ ਹੱਥ ਵਿੱਚ ਘਾਰ ਜਾਏ ਜਾਣ ਬੁੱਝ ਕੇ ਤੇਰਾ ਨਾਂ ਦਿਲ ਤੋੜੇ ਤੇਰੇ ਨਾਲ ਗਲਵਕੜੀ ਪਾਏ ਹਰ ਦਮ ਕਿਧਰੇ ਗੈਰ ਦੇ ਨਾਲ ਨਾਂ ਦੇ ਲ ਜੋੜੇ ਇੱਕ ਵੈਰ ਵੀ ਤਥੋਂ ਨਾ ਵਖੋਵੇ ਕਦੇ ਨਾਂ ਵੀ ਛੋੜੇ ਦੇ ਖੂਬੋੜੇ ਇਸ ਕੌਮ ਦੇ ਬੜੇ ਅਜੀਬ ਲੋਕੀ ਨਾਲ ਦੌਲਤਾਂ ਯਾਰੀਆਂ ਲਾਉਂਦੇਈ ਰਾਫਲੇ ਖੁਦਾ ਤੂੰ ਰਹਿਣ ਹਾਰ ਤਮ ਆਪਸ ਵਿੱਚ ਵੀ ਵਰਕਮ ਆਉਂਦੇਈ ਖਾਵੇ ਆਪਣਾ ਆਪਨ ਸੀ ਬੰਧਾ ਨੁਕਤੇਸਤੇ ਕਦੇ ਨਾ ਆਉਂਦੇਈ ਮੇਰ ਰੱਬ ਦੀ ਵੇਖ ਕੇ ਕਿਸੇ ਉੱਤੇ ਸਾੜੇ ਨਾਲ ਮਨਤ ਪਾਉਂਦੇਈ ਫੁੱਲ ਰੰਗ ਸ਼ਰਾਬ ਦੇ ਜਾਮ ਪੀਵੇ ਉਹ ਅਸਲ ਦੇ ਵਿੱਚ ਹੁਸ਼ਿਆਰ ਹੋਵੇ ਉਹਦੇ ਦਰਦ ਹੰਦੇ ਸੜੇ ਦੂਰ ਹੁੰਦੇ ਓਹੀ ਮਸਤੀਆਂ ਨਾਲ ਸਰਸ਼ਾਰ ਹੋਵੇ ਰੱਜ ਪੀ ਸ਼ਰਾਬ ਦੇ ਜਾਮ ਯਾਰਾ ਫੰਦਕ ਫਲਕ ਦਾ ਪਿਆ ਤੇ ਯਾਰ ਹੋਵੇ ਹੋਣ ਜਾਲ ਵਿਕਰਾਲ ਵਿੱਚ ਖਿੱਚ ਲੈਣਾ ਕੋਈ ਯਾਰ ਹੋਵੇ ਭਾਵੇਂ ਪਾਰ ਹੋਵੇ ਤੇਰੇ ਇਸ਼ਕ ਵਿੱਚ ਜੋ ਵੀ ਰੰਗ ਹੋਇਆ ਉਹਦੇ ਚਿਹਰੇ ਦਾ ਉੱਡਦਾ ਰੰਗ ਜਾਏ ਦਰਨ ਚਿੱਤਰੇ ਵੀ ਤੇਰਾ ਨਾਮ ਸੁਣ ਕੇ ਕੰਬ ਵੇਨਿਆ ਸਾਰ ਨੇ ਹੰਗ ਜਾਏ ਪੱਥਰ ਦਲੀ ਤੇਰੀ ਇਹੋ ਲੋਚ ਦੀ ਏ ਸਖਤ ਜਾਨ ਹੀ ਕੋਈ ਮਲੰਗ ਆਏ ਕਿਉਂਕਿ ਸੱਚ ਹੀ ਮਿਸਲ ਮਸ਼ਹੂਰ ਸਾਰੇ ਪੱਥਰ ਪੱਥਰ ਨੂੰ ਤੋੜਨੇ ਸ਼ੰਗ ਜਾਏ ਮਕਤਲ ਇਸ਼ਕ ਦੇ ਦਸਤੂਰ ਚੱਲਦਾ ਕਦੇ ਮਾੜਿਆਂ ਨੂੰ ਕੋਈ ਮਾਰਦਾ ਨਹੀਂ ਨਿਰੀਆਂ ਹੱਡੀਆਂ ਬੁੜਬੁੜਾਉਂਦੀਆਂ ਨੋ ਕੋਈ ਮੌਤ ਦੇ ਘਾਟੋ ਤਾਰਦਾ ਨਹੀਂ ਤੇਰੇ ਵਾਂਗ ਸਾਰ ਦੇ ਕਿ ਆਸ਼ਿਕ ਹੋਏ ਜਿਹੜਾ ਮਾਤ ਵੇਖ ਕੇ ਹੌਸਲਾ ਹਾਰਦਾ ਨਹੀਂ ਡਰਨਾ ਕਾਸ ਨੂੰ ਕਦੇ ਵੀ ਮੁਰਦਿਆਂ ਤੇ ਕਰਦਾ ਕੋਈ ਵੀ ਵਾਰ ਤਲਵਾਰ ਦਾ ਨਹੀਂ ਉਹ ਵੀ ਦਿਨ ਅਖੀਰ ਨੂੰ ਆ ਜਾਣਾ ਮੈਨੂੰ ਜ਼ਮੀਨ ਦੇ ਪਏ ਸੋਣਾ ਰੱਬਾ ਮਿਹਰ ਕਰ ਬਖਸ਼ ਗੋਨਾ ਮੇਰੇ ਉਹਦਕ ਤੂੰ ਹੀ ਗੋਨਾਹੀ ਨੂੰ ਮੁਖ ਲਾਉਣਾ ਇਸੇ ਤਰ੍ਹਾਂ ਜੇ ਗੋਰ ਦੀ ਅੱਗ ਸਾਂਝਾ ਸਾਡਾ ਧਰਤੀ ਦੇ ਹੇਠ ਤਨ ਤਾਉਣਾ ਉੱਪਰ ਧਰਤੀ ਦੇ ਆਪ ਹੀ ਦੱਸ ਸਾਂਝਾ ਅੱਲਾਹ ਵਾਲਿਆਂ ਕਿੱਥੇ ਆਰਾਮ ਪਾਉਣਾ